जय भीम जय भारत। अंबेडकर क्रांतिकारी टीवी देख रहे सारे ही श्रोतियों का हार्दिक स्वागत है। जिवें कि सारे पता ही है, सतगुर रविदास महाराज जी के 644वां आगमन पुरब जिहड़ा आ रहा है, तो इस दे उपलक्ष दे विच लोग जिहड़े संगत आ जलंधर या फगवाड़ा या पूरे देश के कोने कोने तो जिहड़ा बनारस दे विच नमस्तक होने वास्ते पहुँच रही ने। बहुत सारे श्रद्धालु ने महाराज ते बनारस विखे पहुँच रहे हैं। इस वेले साडे नाल एक इहो जिहे शख्सियत है जिहड़े कि जलंधर दे विच काफ़ी नाम है, उन्हां दा पेशे तो डॉक्टर ने ते लोक हित दे विच बहुत सारे कार्य जिहड़े ने कीते हुए ने। जे किसे समाज ते भीड़ पैंदी तो उन्हां नाल वी मुंडे नाल मुंडा ला के खड़दे ने। तो साडे दरम्यान इस वेले ने संदीप बंगड़ जी, तो उन्हां नाल गल्लबात करदे आ कि पुछना चाहुंदे आ उन्हां नूं वी महाराज दे जन्मदिन ते, उह वी जा रहे ने नाल ते की वो कहना चाहते ने 644वें आगमन पूरे सतगुरु रविदास महाराज जी के। सब तो पहला स्वागत है जी संदीप बंगड़ जी थोड़ा इस चैनल के माध्यम से। पहला तो अंबेडकर क्रांतिकारी जो चैनल हैगा आ भाजी उन्हों का मैं बहुत बहुत धन्यवाद करता हाँ कि भी वह मैनू इस लाइक समझा। और जय गुरुदेव धन गुरुदेव जी, जिमें कि थानू पता ही आ कि श्री गुरु रविदास महाराज जी का गुरपुरब जो बड़ी श्रद्धापूर्वक मनाया जा रहा, तो उस उपलक्ष्य दे विच मैं सारिया संगतां नूं बहुत बहुत वधाइया देना चाहुंदा आ। ते और जिवें कि तुहानूं पता ही आ कि वैसे भी काफ़ी लोग जिहड़े हैगे आ अपनी अपनी सुविधा दे नाल बनारस जा रहे ने, और स्पैशल ट्रेन तो जा नहीं रही कोविड दे करके, और फिर भी तो बड़ी उत्साह दे नाल जिहड़े अपने श्रद्धालु हैगे आ उह उत्थे पहुँच रहे आ और सेवा कर रहे आ। ते बाकी काफ़ी साल तो देख रहे हैं बंगड़ साहब कि तुसीं जिहड़ा कि बनारस विच जांदे हो, तो एक साल इहो जिहा भी सीगा ते उत्थे तुसीं एक लाइव कीता सी फेसबुक ते छोटा जिहा जिहदा दे कि लखां व्यू होए। हाँ, ते उस चर्चा दे विच काफ़ी रहे तुसीं, बहुत तुहाडा फोन कॉल भी सानू आए भी वह किहड़े शख्सियत ने सानू उहना नंबर दित्ता जावे, तो बहुत वधिया इंटरव्यू कीती। ते ओ सीगा जी, मैं तुहानू दसना चाहुंदा कि भी वह एक शख्स जिहड़ा सीगा वह बरनाले दा सी जी, ते और वह इन्नी वधिया सेवा निभा रहा सी उत्थे, ते जदों मैं उहना गल्लबात कीती मैं उहना तां सिर्फ नॉर्मली एक तरह बैठा सीगा, ते बैठे बैठे मेरी उहदे नाल गल होई, ते मेरे दिल दी भावना कीती कि भी मैं उहदे नाल थोड़ी जी गल्लबात करां कि यार वो है की है बंदा है ना, ते और उसते जिहड़ी वॉइस हैगी आ वह दिल नूं छूह वालियां सीगियां जी। ते उसने मैं उहदे कोल पुछिया कि भी तुसीं इत्थे इह जिहड़ा मतलब पैसे लैंदे आ जां उदां करदे हैगे काम है ना, उहने कहिंदा कि मैं फ्री ऑफ कॉस्ट जो भी हैगा मैं किसे को एक रुपया भी नहीं लैंदा, ते मैं जुत्तियां दी सेवा जिहड़ी आ इत्थे निभा रहा आ, उहनां दी जिहड़ी कईआं दीआं जुत्तियां टुट जांदियां इन्ने रश दे विच जां कुछ भी आ, जेकर किसी की जुत्ती रह जाती सी उत्थे सीगी जिहनूं लोड़ सीगी वह फ्री ऑफ कॉस्ट उन्होंने दे दिंदा सी जी। ते बहुत ही अच्छा वो शख्स हैगा कि भी उन्हें मैं मैनू नहीं पता सीगा कि मेरे इन्ने वो व्यू चल जाणगे जां मतलब वो बंदा ही एक रब दा रूप है, ते मैं अज भी उन्होंने याद करदा हां। ते बलविंदर जी ने भी उन्होंने इंटरव्यू की आ ते मैनू बहुत वधिया लगा, ते बाद विच ते मैं गलबात हजे भी होंगी रही है कि वो करके कई जो चैनल आ जा कई अपने समाज के लोग आ सारे उन्होंने मिलने गए, तो वह सिर्फ तुहाडी बदौलत होया जिहड़े कि थल्यों तां मतलब तां किसी की निगाह दे विच आए आ। देखो जी कोई ना कोई मतलब एक जरिया हुंदा आ किसी नूं उपर उठाण दे लई, ठीक है जी। चलो रब की कृपा दे नाल वो मेरी वीडियो जिहड़ी आ एक बनी हैगी आ, वो एक धार्मिक स्थान पर बनी आ, और दूसरा हैगा कि भी मैनू दूरदर्शन तो भी कॉल्स आई कि जिहड़ी तुसीं वीडियो की आ बहुत अच्छी की हैगी आ, वो बंदा कित्थे हैगा आ, उन्होंने मेरे को एड्रैस भी मंगण की कोशिश की, पर लेकिन मैनू उस बंदे का मोबाइल नंबर वो को मोबाइल नहीं सीगा ते और मेरे को मोबाइल नहीं मिल पाया, पर मैनू इन्नी ही लोकेशन उन्हें दसी कि मैं बरनाले पुल के थले मैं जुत्तियाँ गंढदा, ते ज़्यादा मैनू उहदे बारे पता नहीं सीगा, ते मैनू दो तीन बार सिर्फ अपने बल्लां डेरे ते ही मिलिया, बट बहुत अच्छा लगा। और मेरी भी हजे भी थोड़ी करदा हुंदा कि भाजी भी तुहाडे करके जिहड़ा मेरा जिहड़ा आ वो काम होर भी वधिया होया। अच्छा, जिवें कि सानू सारयां नू पता ही आ कि ਭਾਜੀ ਹੁਣਾਂ ਦਾ ਇੱਕ ਚੈਨਲ ਆ ਯੂਟਿਊਬ 'ਤੇ। ਮੇਰਾ ਯੂਟਿਊਬ ਚੈਨਲ ਹੈਗਾ ਬੰਗੜ ਦੁਆਬੀ ਦੇ ਨਾਮ 'ਤੇ, ਉਹਦੇ ਵਿੱਚ ਮੈਂ ਕਮੇਡੀ ਮੈਸੇਜ ਵਗੈਰਾ ਜਿਹੜੀਆਂ ਸ਼ੋਰਟ ਮੂਵੀਜ਼ ਹੈਗੀਆਂ ਉਹ ਪਾਉਂਦਾ ਹਾਂ, ਅਤੇ ਭਾਜੀ ਹੁਣੀ ਬਹੁਤ ਮਾਣ ਦਿੰਦੇ ਆ, ਥੈਂਕ ਯੂ ਸੋ ਮੱਚ।
मैं कहना चाहुंदा कि साडी जिंदगी दे विच कई वेले ना बंदा निराश हुंदा ते थोड़ा मोड़ा हसना जरूरी हुंदा, इस करके भाजी हुणां नूं जिहड़ा सपोर्ट करिया करो, अपने ही समाज दे बंदे ने ते आपां नूं अगे लेके जाणा चाहीदा। ओह सब तों वड्डी गल दस्सदी आ कि जलंधर दे विच जिहड़ा कोविड दे टैस्ट आ ਉਹ ਭਾਜੀ ਹੁਣਾਂ ਦੀ ਮੇਰੇ ਖਿਆਲ ਨਾਲ ਮੇਨ ਡਿਊਟੀ ਇਹਨਾਂ ਦੀ ਹੈ। ਜਲੰਧਰ ਦੇ ਵਿੱਚ ਜਿਹੜੇ ਕੋਵਿਡ ਟੈਸਟ ਕੀਤੇ, ਜਿੱਥੇ ਲੋਕ ਆਪਣੇ ਸਾਰੇ ਘਰਾਂ ਦੇ ਵਿੱਚ ਕੈਦ ਸੀ, ਉਸ ਵੇਲੇ ਮੈਂ ਖੁਦ ਇਹਨਾਂ ਨੂੰ ਅੱਖੀ ਦੇਖਿਆ, ਕਿਉਂਕਿ ਮੇਰੇ ਜਲੰਧਰ ਤਕਰੀਬਨ ਭਾਜੀ ਮਹੀਨਾ ਡੇਢ ਮਹੀਨਾ ਰਿਹਾ ਮੈਂ ਵੀ ਘੁੰਮਦਾ ਰਿਹਾ, ਅਤੇ ਮੈਂ ਖੁਦ ਦੇਖਿਆ ਕਿ ਆਪਣੀ ਬਿਨਾਂ ਸਿਹਤ ਦੀ ਪਰਵਾਹ ਕੀਤੇ, ਆਪਣੀ ਬਿਨਾਂ ਫੈਮਿਲੀ ਦੀ ਪਰਵਾਹ ਕੀਤੇ, ਕੋਵਿਡ ਦੇ ਜਿਹੜੇ ਇਹਨਾਂ ਨੇ ਦੌੜ ਦੌੜ ਕੇ ਟੈਸਟ ਕੀਤੇ, ਇੱਥੋਂ ਤੱਕ ਕਿ ਪ੍ਰੋਬਲਮ ਪਰਸਨਲੀ ਵੀ ਕੋਈ ਆਈ ਤਾਂ ਇਹਨਾਂ ਨੂੰ ਮੈਸੇਜ ਕੀਤਾ, ਔਫ ਡਿਊਟੀ ਦੇ ਵਿੱਚ ਵੀ ਆਣ ਕੇ ਇਹਨਾਂ ਨੇ ਕੋਵਿਡ ਦੀ ਜਿਹੜੀ ਉਹ ਸਾਡੀ ਹੈਲਪ ਕੀਤੀ ਆ, ਅਤੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਅਤੇ ਕੀ ਕਹਿਣਾ ਚਾਹੋਗੇ ਮਹਾਰਾਜ ਦੇ ਆਗਮਨ ਪੁਰਬ ਅਤੇ ਸੰਗਤਾਂ ਨੂੰ? ਸੰਗਤਾਂ ਨੂੰ ਪਹਿਲਾਂ ਤਾਂ ਦੇਖੋ ਜੀ, ਗੁਰਪੁਰਬ ਜਿਹੜਾ ਆ ਰਿਹਾ ਆ ਅਤੇ ਉਹ ਸ਼ਰਧਾ ਪੂਰਵਕ ਮਨਾਉਣਾ ਜੀ, ਠੀਕ ਹੈ ਜੀ, ਔਰ ਬੜੇ ਪ੍ਰੇਮ ਪਿਆਰ ਨਾਲ ਮਨਾਉਣਾ। ਅਤੇ ਮੈਂ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੂੰ, ਔਰ ਜਿਹੜੀਆਂ ਆਪਣੇ ਕਾਂਛੀ ਜਾ ਰਹੀਆਂ ਸੰਗਤਾਂ ਨੂੰ, ਔਰ ਜਿਹੜੀਆਂ ਆਪਣੇ ਸ਼ਹਿਰਾਂ ਦੇ ਵਿੱਚ ਕਸਬਿਆਂ ਦੇ ਵਿੱਚ ਜੋ ਮਨਾ ਰਹੀਆਂ ਗੁਰਪੁਰਬ, ਅਤੇ ਉਹ ਬੜੇ ਧੂਮਧਾਮ ਨਾਲ ਔਰ ਸ਼ਰਧਾ ਪੂਰਵਕ ਮਨਾਉਣ ਜੀ। ਅਤੇ ਬਾਕੀ ਮੇਰੇ ਵੱਲੋਂ, ਸੰਦੀਪ ਬੰਗੜ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਗੁਰੂ ਰਵਿਦਾਸ ਜਯੰਤੀ ਦੀਆਂ। ਬੰਗੜ ਸਾਹਿਬ, ਕਿੰਨੇ ਕੁ ਸਾਲਾਂ ਤੋਂ ਤੁਸੀਂ ਜਿਹੜਾ ਡੇਰਾ ਸੱਚਖੰਡ ਮੱਲਾਂ ਦੇ ਨਾਲ ਜੁੜੇ ਹੋਏ ਹੋ? ਦੇਖੋ ਜੀ, ਮੈਂ ਜਲੰਧਰ ਦੇ ਵਿੱਚ, ਅਸੀਂ ਸਾਰੀ ਫੈਮਿਲੀ ਜਿਹੜੀ ਆ 1997 ਦੇ ਵਿੱਚ ਅਸੀਂ ਆਏ ਸੀਗੇ ਜੀ, ਠੀਕ ਹੈ ਜੀ। ਉਸ ਤੋਂ ਪਹਿਲਾਂ ਸਾਨੂੰ ਨਹੀਂ ਪਤਾ ਸੀਗਾ ਕਿ ਸਾਡੇ ਗੁਰੂ ਜਿਹੜੇ ਆ ਉਹਨਾਂ ਦਾ ਪਤਾ ਸੀ, ਅਸੀਂ ਗੁਰੂ ਰਵਿਦਾਸ ਮਹਾਰਾਜ ਨਾਲ ਜੁੜੇ ਹੋਏ ਹਾਂ, ਪਰ ਸਾਨੂੰ ਇੱਕ ਮੇਨ ਤਸਵੀਰ ਨਾਲ ਜਿਹੜੀ ਸੀਗੀ, ਸਾਨੂੰ ਮੋਹ ਸੀਗਾ ਜਿਹੜੀ ਗੁਰੂ ਰਵਿਦਾਸ ਮਹਾਰਾਜ ਦੀ ਸੀ, ਔਰ ਜਿਹੜੀ ਮਤਲਬ ਕਿ ਇੱਕ ਮਤਲਬ ਹੁੰਦੇ ਨਾ ਗੁਰੂ ਹੁੰਦਾ ਆ, ਮਤਲਬ ਕਿ ਵੀ ਉਸ ਸ਼ਿਕਸ਼ਾ ਜਿਹੜੀ ਦਿੰਦਾ ਆ ਜੀ, ਠੀਕ ਹੈ, ਉਹ ਸਾਨੂੰ ਨੌਲੇਜ ਨਹੀਂ ਸੀਗੀ। ਸਾਨੂੰ ਹੌਲੀ ਹੌਲੀ ਪਤਾ ਲੱਗਾ ਕਿ ਵੀ ਇੱਕ ਡੇਰਾ ਸੱਚਖੰਡ ਬੱਲਾਂ, ਜਿੱਥੇ ਆਪਣੇ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਹੈਗਾ ਸਥਾਨ ਹੈਗਾ ਜੀ, ਠੀਕ ਹੈ, ਮੇਨਲੀ, ਅਤੇ ਉਹ ਮੈਨੂੰ 2002 ਦੇ ਵਿੱਚ ਹੀ ਪਤਾ ਲੱਗਾ ਜੀ, ਠੀਕ ਹੈ। ਉੱਥੋਂ ਮੇਰੇ ਫਰੈਂਡ ਬਣਨੇ ਸ਼ੁਰੂ ਹੋਏ, ਉਸ ਤੋਂ ਬਾਅਦ ਲਗਾਤਾਰ ਮੈਂ ਸੇਵਾ ਨਿਭਾਉਣੀਆਂ ਸ਼ੁਰੂ ਕੀਤੀਆਂ ਉੱਥੋਂ ਦੀ, ਔਰ ਅੱਛੇ ਦੋਸਤ ਬਣੇ ਮੇਰੇ, ਔਰ ਇੱਕ ਅੱਛੀ ਪਹਿਚਾਣ ਵੀ ਬਣੀ, ਔਰ ਬਹੁਤ ਅੱਛੇ ਅੱਛੇ ਫਰੈਂਡਸ ਬਣੇ ਮੇਰੇ। ਅਤੇ ਮੈਂ ਲਗਾਤਾਰ ਫਿਰ ਕਿਰਪਾ ਹੋਈ ਮਹਾਰਾਜ ਦੀ 2004 ਦੇ ਵਿੱਚ, ਅਤੇ ਮੈਂ ਬਨਾਰਸ ਫਸਟ ਟਾਈਮ ਗਿਆ, ਸਿਰਫ ਵੈਸੇ ਹੀ, ਉਦੋਂ ਸੇਵਾ 'ਚ ਨਹੀਂ ਗਿਆ। ਅਤੇ ਉਸ ਤੋਂ ਬਾਅਦ ਮੇਰਾ ਵੀ ਦਿਲ ਕੀਤਾ ਕਿ ਵੀ ਮੈਂ ਉਸ ਜਗ੍ਹਾ 'ਤੇ ਸੇਵਾ ਕਰਨੀ ਸ਼ੁਰੂ ਕਰਾਂ, ਅਤੇ ਫਿਰ ਮੈਂ ਲੰਗਰ ਹਾਲ ਦੀ ਸੇਵਾ ਸ਼ੁਰੂ ਕਰ ਦਿੱਤੀ, ਅਤੇ ਫਿਰ ਲਗਾਤਾਰ ਮੈਂ ਲੰਗਰ ਹਾਲ ਦੀ ਸੇਵਾ ਜਿਹੜੀ ਹੈਗੀ ਆ ਜਾਣਾ ਸ਼ੁਰੂ ਕੀਤਾ। 2009 ਦੇ ਵਿੱਚ ਮੈਂ ਸ਼ੁਰੂ ਕਰ ਦਿੱਤਾ ਸੀਗਾ ਸੇਵਾ ਨਿਭਾਉਣੀ, ਲਗਾਤਾਰ ਸੇਵਾ 'ਤੇ ਜਾ ਰਹੇ ਸੀਗੇ। ਫਿਰ ਵੀ ਹੁਣ ਵੀ ਕਿਸ ਘਰ ਦੀਆਂ ਜ਼ਿੰਮੇਵਾਰੀਆਂ ਥੋੜ੍ਹੀਆਂ ਪੈਣ ਦੇ ਕਾਰਨ ਅਤੇ ਮੇਰੇ ਵਿੱਚ ਥੋੜ੍ਹਾ ਜਿਹਾ ਕੁਝ ਸਾਲ ਦੇ ਵਿੱਚ ਗੈਪ ਪੈ ਗਿਆ ਸੀਗਾ, ਕੁਝ ਜੋਬ ਚੇਂਜ ਕਰਨ ਦੇ ਵਿੱਚ ਹੋ ਗਿਆ ਸੀਗਾ, ਇਸ ਕਰਕੇ ਮੈਂ ਨਹੀਂ ਜਾ ਪਾਇਆ। ਅਤੇ ਫਿਰ ਵੀ ਮੈਨੂੰ ਦੁਬਾਰਾ ਪਰਮਾਤਮਾ ਨੇ ਇਹ ਸੇਵਾ ਨਿਭਾਉਣ ਲਈ ਫਿਰ ਦੁਬਾਰਾ ਦੀ ਉਹਨਾਂ ਨੇ ਬੁਲਾਇਆ, ਅਤੇ ਬਾਕੀ ਕਿਰਪਾ ਮਹਾਰਾਜ ਦੀ ਜੀ, ਥੈਂਕ ਯੂ ਸੋ ਮਚ ਜੀ। ਤੁਸੀਂ ਇਸ ਵੇਲੇ ਟ੍ਰੇਨ ਵਿੱਚ ਸਫ਼ਰ ਕਰਦੇ ਹੋ ਜਿਹੜਾ ਕਿ ਬਨਾਰਸ ਜਾ ਰਹੀ ਹੈ ਜਲੰਧਰ ਤੋਂ, ਕਿੱਦਾਂ ਦਾ ਮਹਿਸੂਸ ਹੋ ਰਿਹਾ ਜਿੱਦਾਂ ਸੰਗਤਾਂ ਇੱਥੇ ਵਿੱਚ ਬੈਠੀਆਂ ਹੋਈਆਂ ਨੇ? ਦੇਖੋ ਜੀ, ਜਿਹੜੇ ਬਨਾਰਸ ਜਾਣਾ ਹੈ ਨਾ, ਜਿਹੜੇ ਉੱਥੇ ਜਲੰਧਰ ਜਿਹਨਾਂ ਕੋਲ ਨਹੀਂ ਜਾ ਹੁੰਦਾ ਉਹਨਾਂ ਕੋਲੋਂ ਪੁੱਛ ਕੇ ਦੇਖੋ। ਹਾਂ, ਕਿਆ ਬਾਤ ਹੈ, ਠੀਕ ਆ। ਔਰ ਜਦੋਂ ਮਹਾਰਾਜ ਦੀ ਹੁਣ ਇੱਕ ਹੈ ਜੀ, ਦੇਖੋ ਕੋਵਿਡ ਦਾ ਜਿਹੜਾ ਦੌਰ ਚੱਲਦਾ ਪਿਆ, ਇੱਕ ਬਿਮਾਰੀ ਦਾ, ਉਸ ਦੇ ਵਿੱਚ ਬਹੁਤ ਹੀ ਸਾਨੂੰ ਜਿਹੜੀਆਂ ਹੈਗੀਆਂ ਆ ਮਤਲਬ ਹਥਿਆਤ ਵਰਤਣਾ ਚਾਹੀਦਾ ਆ। ਪਹਿਲੀ ਗੱਲ ਆ ਕਿ ਆਪਣੇ ਕੋਲ ਸੈਨੇਟਾਈਜ਼ ਵਗੈਰਾ ਰੱਖੋ, ਓਕੇ, ਜੋ ਵੀ ਹੈਗਾ ਆ ਗੌਰਮੈਂਟ ਦੇ ਰੂਲਸ ਜਿਹੜੇ ਹੈਗੇ ਆ ਉਹ ਅਪਣਾਓ, ਠੀਕ ਹੈ। ਪਰ ਲੇਕਿਨ ਅਸੀਂ ਹੁਣ ਇਸ ਟਾਈਮ ਦੇ ਵਿੱਚ ਐਨ ਪੂਰੇ ਸੈਨੇਟਾਈਜ਼ ਬੈਠੇ ਹਾਂ, ਪਰ ਲੇਕਿਨ ਅਸੀਂ ਮਾਸਕ ਨਹੀਂ ਪਾਇਆ, ਉਹ ਵੀ ਸਿਰਫ ਇੱਕ ਇੰਟਰਵਿਊ ਦੇ ਕਾਰਨ, ਅਤੇ ਔਰ ਲਗਾਤਾਰ ਅਸੀਂ ਮਾਸਕ ਜਿਹੜਾ ਯੂਜ਼ ਕਰ ਰਹੇ ਹਾਂ, ਅਤੇ ਔਰ ਥੈਂਕ ਯੂ। ਬਟ ਤੁਸੀਂ ਵੀ ਸਾਰੇ ਜਣੇ ਜਿਹੜੇ ਸਫ਼ਰ ਕਰ ਰਹੇ ਆ, ਪੂਰਾ ਆਪਣਾ ਧਿਆਨ ਰੱਖਣਾ, ਕਿਉਂਕਿ ਇੱਕ ਲਾ ਇਲਾਜ ਦੀ ਬਿਮਾਰੀ ਹੈਗੀ ਆ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਆਪ ਸਮਝਦਾਰ ਹੋ ਸਾਰੇ। ਇਸ ਕਰਕੇ ਸਾਡੇ ਸੰਦੀਪ ਬੰਗੜ ਜੀ, ਜਿਨ੍ਹਾਂ ਨੇ ਆਪਣੇ ਜਿਹੜੇ ਆ ਕੁਛ ਜ਼ਿੰਦਗੀ ਦੇ ਅਤੇ ਕੁਛ ਡੇਰਾ ਸੱਚਖੰਡ ਬੱਲਾਂ ਦੇ ਮਹਾਂਪੁਰਸ਼ਾਂ ਦੇ ਨਾਲ ਜਿਹੜੇ ਬਿਤਾਏ ਹੋਏ ਪਲ ਆ ਉਹ ਸਾਡੇ ਨਾਲ ਸਾਂਝੇ ਕੀਤੇ, ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਸੰਦੀਪ ਬੰਗੜ ਜੀ ਦਾ। ਆਸ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਵੀਡੀਓ ਆ ਬਹੁਤ ਵਧੀਆ ਲੱਗੇਗੀ, ਕਿਉਂਕਿ
ਇਹੋ ਜਿਹੀਆਂ ਹੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਕਿਹੋ ਜਿਹੀ ਲੱਗੀ ਆ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਪਾਠ, ਨਮੋ ਬੁੱਧਾਇ। ਜੈ ਗੁਰਦੇਵ, ਧੰਨ।